अस्सलाम वालेकुम की हाल है मुजफ्फर भाई ठीक हो खरीत है। अच्छा जनाब सब तो पहले सब तो बैक साइड ते कमरा असी एंटर हो गए हैं वाशरूम दे विच। सब तो स्टार्ट इत्थों करने हम वाशरूम दे विच जनाब पौड़ियां भी दो पईयां ने। ਉਹ ਸਾਹਮਣੇ एग्जॉस्ट ਦਾ पानी ਦਿੱਤਾ है। ਇਹ ਜਨਾਬ ਇੱਕ ਲਾਈਟ ਹੈ ਦੀਵਾਰ ਦੇ ਨਾਲ ਇੱਕ ਹੈ ਵੇ ਠੀਕ ਹੈ। ਛੱਤ ਵਿੱਚ ਦੋ ਲਾਈਟਾਂ ਨੇ। ਇੱਕ ਹੈ ਅੰਦਰ ਵਾਸ਼ਰੂਮ ਦੇ ਅੰਦਰ ਬੋਰਡ ਹੈ ਸ਼ੇਵਿੰਗ ਸ਼ੂਵਿੰਗ ਕਰਨ ਵਾਸਤੇ ਜੋ ਵੀ ਤੁਸੀਂ ਲਾਉਣਾ ਬੋਰਡ ਸ਼ੋਰਡ ਚਾਰਜਿੰਗ ਵਾਲੀ ਜਿਹੜੀ ਮਸ਼ੀਨ ਹੁੰਦੀ ਹੈ ਉਹ ਲਾ ਸਕਦੇ ਹੋ। ਫਿਰ ਬਾਹਰ ਇੱਕ ਬੋਰਡ ਲੱਗਿਆ ਇਹ ਲਾ ਕੇ ਜਨਾਬ ਇੱਥੋਂ ਲਾਈਟ ਸ਼ਾਈਟ ਬਾਲ ਲਈ ਅੰਦਰ ਦੀਆਂ ਠੀਕ ਹੈ। ਲਾਈਟਾਂ ਸ਼ਾਈਟਾਂ ਬਾਲ ਜਾਂਦੀਆਂ। ਫਿਰ ਹੁਣ ਜਨਾਬ ਇਹ ਕਮਰੇ ਵਿੱਚ ਹੁਣ ਹੋ ਜਾਓ। ਇਹ ਬਾਰੀ ਵਾਲਾ ਕਮਰਾ ਹੈ। ਇਹ ਉੱਤੇ ਸਾਹਮਣੇ ਤੁਹਾਡਾ ਜਨਾਬ ਇੱਕ ਏਸੀ ਦਾ ਵੀ ਪੁਆਇੰਟ ਇੱਥੇ ਲੱਗ ਸਕਦਾ ਹੈ ਅਤੇ ਬਲਬ ਦਾ ਵੀ ਲੱਗ ਸਕਦਾ ਹੈ। ਇਹ ਨਾਲ ਏਸੀ ਦਾ ਬੋਰਡ ਹੈ। ਇੱਕ ਉਹ ਥੱਲੇ ਕਾਰਨਰ ਵਿੱਚ ਪੁਆਇੰਟ ਦਿੱਤੇ ਆ ਠੀਕ ਹੈ। ਅਤੇ ਉਸ ਤੋਂ ਬਾਅਦ ਦੂਸਰੇ ਨੰਬਰ 'ਤੇ ਇੱਕ ਇਸ ਦੀਵਾਰ ਦੇ ਨਾਲ ਲਾਈਟ ਹੈ। ਇਹ ਦਰਵਾਜ਼ੇ ਦੇ ਨਾਲ ਜਨਾਬ ਇਹ ਛੋਟਾ ਵੱਡਾ ਬੋਰਡ ਹੈ। ਇੱਕ ਉੱਤੇ ਲਾਈਟ ਹੈ ਬਾਕੀ ਛੱਤ ਨਾਲ ਨੇ ਸਾਰੀਆਂ। ਇਹ ਥੱਲੇ ਸਾਈਡ ਟੇਬਲਾਂ ਦੇ ਦੋ ਪੁਆਇੰਟ ਨੇ ਇੱਕ ਉਹ ਵੇ ਅਤੇ ਇੱਕ ਉਹ ਵੇ ਦੋਵਾਂ ਦੇ ਸਾਈਡਾਂ ਦੇ ਸਾਈਡ ਟੇਬਲਾਂ ਦੇ ਪੁਆਇੰਟ ਨੇ। ਇਹ ਇੱਕ ਨੰਬਰ ਹੋ ਗਿਆ। ਹੁਣ ਦੋ ਨੰਬਰ ਆ ਰਹੇ ਦੂਸਰੇ ਕਮਰੇ 'ਚ ਜਨਾਬ। ਉਹ ਸਾਹਮਣੇ ਜਨਾਬ ਉੱਤੇ LCD ਦਾ ਥੱਲੇ ਬੋਰਡ ਹੈ ਛੋਟਾ ਵੱਡਾ ਜਿਹੜਾ ਲੱਗੇ ਆ ਅਤੇ ਉੱਤੇ ਏਸੀ ਦਾ ਉੱਤੇ ਡੱਬੀ ਛੱਬੀ ਇੱਕ ਲਾਈ ਹੈ ਠੀਕ ਹੈ ਬਲਬ ਸ਼ਲਬ ਵਾਸਤੇ। ਅਤੇ ਦੂਸਰੇ ਨੰਬਰ 'ਤੇ ਇੱਕ ਉਹ ਪੁਆਇੰਟ ਹੈ ਬਲਬ ਦਾ। ਇੱਕ ਇਹ ਪੁਆਇੰਟ ਹੈ ਅਤੇ ਇੱਕ ਇਹ ਪੁਆਇੰਟ ਹੈ ਠੀਕ ਹੈ। ਇਸ ਪੁਆਇੰਟ ਦੇ ਥੱਲੇ ਜਨਾਬ ਮੇਨ ਐਂਟਰੈਂਸ ਦੇ ਦਰਵਾਜ਼ੇ ਦੇ ਨਾਲ ਬੋਰਡ ਛੋਟਾ ਵੱਡਾ ਥੱਲੇ ਸਾਈਡ ਟੇਬਲਾਂ ਦੇ ਪੁਆਇੰਟ ਦਿੱਤੇ ਨੇ ਠੀਕ ਹੋ ਗਿਆ। ਅੱਗੋਂ ਜਨਾਬ ਆ ਜਾਓ ਇਹ ਤੀਸਰੇ ਕਮਰੇ ਵਿੱਚ ਇਹ ਵਾਲੇ। ਉਹ ਜਨਾਬ ਉੱਤੇ ਪੁਆਇੰਟ ਏਸੀ ਦਾ ਵੀ ਹੈ ਅਤੇ ਥੱਲੇ ਨਾਲ ਜਨਾਬ ਏਸੀ ਦਾ ਸਵਿਚ ਵੀ ਲੱਗਿਆ ਠੀਕ ਹੈ। ਉਸ ਤੋਂ ਬਾਅਦ ਇਹ ਸਾਈਡ ਟੇਬਲਾਂ ਦੇ ਪੁਆਇੰਟ ਨੇ। ਉਹ ਤੇ ਪੁਆਇੰਟ ਵੀ ਹੈ ਥੱਲੇ ਇੱਕ ਇੱਧਰ ਪੁਆਇੰਟ ਸਾਈਡ ਟੇਬਲ ਦਾ ਇੱਕ ਉਹ ਪੁਆਇੰਟ ਠੀਕ ਹੋ ਗਿਆ। ਇਹ ਮੇਨ ਐਂਟਰ ਹੁੰਦੇ ਕੋਈ ਛੋਟਾ ਵੱਡਾ ਬੋਰਡ ਹੈ ਨਾਲ ਲਾਈਟ ਪਲੱਗ ਲਾ ਲਓ ਜਾਂ ਜੋ ਵੀ ਲਾਉਣਾ ਉੱਤੇ ਇੱਕ ਉਹ ਪੁਆਇੰਟ ਠੀਕ ਹੈ। ਇਹ ਸਾਹਮਣੇ LCD ਦਾ ਪੁਆਇੰਟ ਹੈ ਵਾਸ਼ਰੂਮ ਦੇ ਨਾਲ ਜਿਹੜੀ ਦੀਵਾਰ ਹੈ ਨਾ ਇਹ ਵਾਲੀ। ਇਹ 'ਤੇ ਵੀ ਪੁਆਇੰਟ ਹੈ ਥੱਲੇ ਇਹ LCD ਦਾ ਪੁਆਇੰਟ ਹੈ ਠੀਕ ਹੈ। ਉਸ ਤੋਂ ਬਾਅਦ ਇਹ ਵਾਸ਼ਰੂਮ ਦੇ ਅੰਦਰ ਵੀ ਇਸੇ ਤਰ੍ਹਾਂ ਹੀ ਐਗਜ਼ਾਸਟ ਵੀ ਹੈ ਠੀਕ ਹੈ। ਉਹ ਐਗਜ਼ਾਸਟ ਦਾ ਪੁਆਇੰਟ ਦਿੱਤੇ ਆ ਵਾਲਾ ਅਤੇ ਇਹਦੇ ਅੰਦਰ ਵੀ ਇੱਕ ਜਿਹੜਾ ਉਹ ਪੁਆਇੰਟ ਹੈ ਬਾਕੀ ਛੱਤ ਨਾਲ ਨੇ। ਇੱਕ ਇਹ ਬੋਰਡ ਲੱਗਿਆ ਵੈਂਟੀ ਦੇ ਅੰਦਰ ਚਾਰਜਿੰਗ ਚੂਰਜਿੰਗ ਵਾਲੀ ਮਸ਼ੀਨ ਲਾਉਣੀ ਹੋਵੇ ਤੁਸੀਂ ਉਹ ਲਾ ਸਕਦੇ ਹੋ। ਹੁਣ ਅੱਗੇ ਇਹ ਹਾਲ ਵਿੱਚ ਆ ਗਏ ਸੀ ਜਨਾਬ। ਇਹ ਸਾਡਾ ਹਾਲ ਹੈ। ਉਹ ਬਾਹਰ ਐਂਟਰੈਂਸ ਹੈ। ਐਂਟਰੈਂਸ ਦੇ ਨਾਲ ਜਨਾਬ ਦੋ ਬੋਰਡ ਲਾਏ ਨੇ ਛੋਟੇ ਇਹ ਵੱਡੇ। ਇੱਥੋਂ ਹਾਲ ਦੀਆਂ ਲਾਈਟਾਂ ਤੁਹਾਡੀਆਂ ਜਿਹੜੀਆਂ ਨਾ ਸਾਰੀਆਂ ਚੱਲਣ ਦੀਆਂ ਠੀਕ ਹੈ ਦਰਵਾਜ਼ੇ ਮੇਨ ਵੜਦਿਆਂ ਸਾਲ। ਇਹ ਨਾਲ ਜਨਾਬ ਤੁਹਾਡਾ LCD ਦਾ ਇੱਥੇ ਕੈਮਰਿਆਂ ਦਾ ਨੈੱਟ ਦਾ ਜੋ ਕੁਛ ਵੀ ਤੁਹਾਡਾ ਸਾਰਾ ਉਹ ਇੱਥੇ ਜਨਾਬ ਆਵੇਗਾ ਠੀਕ ਹੋ ਗਿਆ। ਇੱਕ ਉਹ ਪੁਆਇੰਟ ਦਿੱਤਾ ਕਾਰਨਰ ਦੇ ਵਿੱਚ। ਇੱਕ ਜਨਾਬ ਉਹ ਪੁਆਇੰਟ ਕਾਰਨਰ ਦੇ ਵਿੱਚ। ਇੱਕ ਉਹ ਬੋਰਡ ਹੈ ਉਹ ਸਾਈਡ ਦੀਆਂ ਕੋਈ ਲਾਈਟਾਂ ਵਗੈਰਾ ਇੱਧਰ ਦੀਆਂ ਇਹ ਪੱਖਾ ਇੱਕ ਦੋ ਸਾਡਾ ਉੱਧਰ ਚੱਲ ਜਾਂਦਾ ਠੀਕ ਹੈ। ਇਹ ਜਨਾਬ ਬੋਰਡ ਜਿਹੜਾ ਲੱਗੇ ਆ ਇਹ ਗਲੀ ਦਾ ਯਾਨੀ ਕਿ ਇਹ ਗਲੀ ਦੀਆਂ ਲਾਈਟਾਂ ਸੈਂਟਰ ਜਾਂ ਝੁੰਮਰ ਸ਼ੁੰਮਰ ਜਿਹੜਾ ਸਾਡਾ ਚੱਲਣਾ ਵੀ ਜੋ ਵੀ ਉਹ ਪੁਆਇੰਟ ਵਗੈਰਾ ਸਾਡਾ ਇਸ ਬੋਰਡ 'ਤੇ ਚੱਲੇ ਕਰਦਾ। ਇਹ ਗਲੀ ਦੇ ਐਂਟਰੈਂਸ 'ਤੇ ਠੀਕ ਹੋ ਗਿਆ। ਇਹ ਗਲੀ ਵੇਖਦੇ ਪਿਆ ਦੇ ਨਾਲ ਆ ਬੋਰਡ ਲਾਏ ਆ। ਇਹ ਸਾਹਮਣੇ ਜਨਾਬ ਡਾਇਨਿੰਗ ਹਾਲ ਹੈ ਜਿਹੜਾ ਤੁਸੀਂ ਬਣਾਇਆ। ਇਹਦੇ ਵਿੱਚ ਇੱਕ ਉਹ ਸਾਹਮਣੇ ਪੁਆਇੰਟ ਲਾਇਆ ਛੋਟਾ ਵੱਡਾ ਇੱਕ ਉਹ ਪੁਆਇੰਟ ਹੈ ਉੱਤੇ ਇੱਕ ਉਹ ਉੱਤੇ ਪੁਆਇੰਟ ਇੱਕ ਉਹ ਥੱਲੇ ਐਕਸਟਰਾ ਦਿੱਤੇ ਆ ਇਸੀ ਸਟੈਂਡ ਰੱਖ ਲਓ ਜਾਂ ਫਰਿੱਜ ਵਗੈਰਾ ਉਹ ਵੀ ਤੁਸੀਂ ਰੱਖਣਾ ਹੋਵੇ ਪੁਆਇੰਟ ਉਹ ਲਾ ਸਕਦੇ ਹੋ। ਇਹ ਕਿਚਨ ਹੈ। ਹੁਣ ਕਿਚਨ ਵਿੱਚ ਜਨਾਬ ਵੇਖੋ ਇਹ ਉੱਤੇ ਪੁਆਇੰਟ ਹੈ। ਇੱਕ ਉਹ ਬੋਰਡ ਲੱਗੇ ਆ ਇੱਕ ਉਹ ਬੋਰਡ ਲੱਗੇ ਆ ਜੇ ਇੱਕ ਇਹ ਬੋਰਡ ਲੱਗਿਆ ਜੇ ਓਵਨ ਮਾਈਕਰੋ ਫਰਿੱਜ ਰੱਖਣੀਆਂ ਹੋਈਆਂ ਜੋ ਵੀ ਤੁਸੀਂ ਰੱਖਣਾ ਹੋਵੇ ਚਲਾ ਸਕਦੇ ਹੋ। ਇੱਕ ਇਹ ਬੋਰਡ ਛੋਟਾ ਵੱਡਾ ਇਹ ਉੱਤੇ ਡੱਬੀ ਹੈ ਇੱਕ ਉਹ ਉੱਤੇ ਡੱਬੀ ਹੈ। ਅੱਛਾ ਜਨਾਬ ਇਹ ਹੁਣ ਉਸ ਤੋਂ ਬਾਅਦ ਇਹ DP ਬਕਸ ਹੈ ਠੀਕ ਹੈ। ਇਹ ਮੇਨ DP ਬਕਸ ਸਾਡਾ ਦਰਵਾਜ਼ੇ ਦੇ ਪੌੜੀਆਂ ਦੇ ਕੋਲ ਹੈ। ਸੀੜੀਆਂ ਨੇ ਜਿਹੜੀਆਂ ਸੀੜੀਆਂ ਥੱਲੇ ਲਾਈਟ ਵੀ ਹੈ ਅਤੇ ਬੋਰਡ ਵੀ ਹੈ ਠੀਕ ਹੈ। ਅਤੇ ਇੱਕ ਇਹ ਲੱਗਿਆ ਜਨਾਬ ਤੁਹਾਡਾ ਕੈਮਰੇ ਦੀਆਂ ਤਾਰਾਂ ਕਰਾਸ ਹੁੰਦੀਆਂ ਪੈਪ ਸ਼ੈਪ ਪਏ ਨੇ ਸਾਡੇ ਠੀਕ ਹੈ। ਇਹ ਫਰਸ਼ ਬੈਂਡ ਲਾਇਆ ਬਾਹਰ ਵਾਲੇ ਕੈਮਰੇ ਦੀਆਂ ਤੁਹਾਡਾ ਜੇ ਕੋਈ ਬਾਹਰੋਂ ਕੋਈ ਤਾਰ ਬਾਹਰ ਬਾਉਂਡਰੀ ਵਾਲੇ ਇੱਕ ਕੈਮਰਾ ਕਿੱਦਾਂ ਲੱਗਦਾ ਅਤੇ ਉੱਥੋਂ ਤਾਰ ਅੰਦਰ ਆ ਜੀ ਸਾਡੀ। ਇਹ ਕਰਾਸਿੰਗ ਦਾ ਪੁਆਇੰਟ ਦਿੱਤੇ ਆ। ਇਹ DP ਬਕਸ ਯਾਰ ਥੱਲੇ ਬੋਰਡ ਲੱਗੇ ਆ ਹਲਦੀਆਂ ਅਸੀਂ ਲਾਬੀ ਦੀਆਂ ਲਾਈਟਾਂ ਨਾਲ ਚਲਾਉਣੀਆਂ ਹੁਣ ਇੱਕ ਇਹ ਬੋਰਡ ਲੱਗੇ ਆ। ਉਸ ਤੋਂ ਬਾਅਦ ਸੀੜੀਆਂ ਦਾ ਲੱਗਿਆ ਬੋਰਡ ਐਂਟਰਸ ਉੱਤੇ ਵੀ ਬਲਬ ਲੱਗੇ ਆ ਇੱਥੋਂ ਯਾਨੀ ਕਿ ਲਾਈਟ ਬਾਲ ਕੇ ਸੀੜੀਆਂ ਦੇ ਉੱਤੇ ਤੁਸੀਂ ਜਾ ਸਕਦੇ ਹੋ। ਇਹ ਬਾਹਰ ਗਰਾਜ ਹੈ ਜਨਾਬ। ਗਰਾਜ ਦੇ ਵਿੱਚ ਇਹ ਛੋਟਾ ਵੱਡਾ ਬੋਰਡ ਲੱਗਿਆ ਜੇ ਇੱਕ ਉਹ ਡੱਬੀ ਹੈ ਬਾਕੀ ਛੱਤ ਨਾਲ ਤੁਹਾਨੂੰ ਪਤਾ ਹੀ ਹੈ। ਇੱਕ ਇਹ ਪੁਆਇੰਟ ਹੈ। ਅੱਗੋਂ ਜਨਾਬ ਬੈਠਕ ਐਂਟਰ ਹੁੰਦੇ ਆ ਇਹ ਬੋਰਡ ਲੱਗਿਆ ਜਨਾਬ। ਇੱਧਰ ਵੀ ਤੁਸੀਂ ਲਾਈਟ ਨੂੰ ਆਨ ਆਫ ਕਰ ਸਕਦੇ ਹੋ ਅਤੇ ਇੱਧਰੋਂ ਵੜਦੇ ਵੀ ਆਨ ਆਫ ਕਰ ਸਕਦੇ ਹੋ। ਮੇਨ ਬੋਰਡ ਹੈ ਵੀ ਠੀਕ ਹੈ।
ਇਹ ਉੱਤੇ ਪੁਆਇੰਟ ਇੱਕ ਇਹ ਜਨਾਬ LCD ਦਾ ਦਿੱਤਾ ਪੁਆਇੰਟ ਇੱਥੇ ਕਾਰਨ ਦੇ ਵਿੱਚ, ਠੀਕ ਹੈ। ਇਸ ਤੋਂ ਬਾਅਦ ਤੁਹਾਡੀ LCD ਲੱਗ ਸਕਦੀ ਹੈ। ਇੱਕ ਇਹ ਸੈਟੇਬਲ ਹੈ, ਯਾਨੀ ਕਿ ਕਾਰਨ ਵਿੱਚ ਚਾਰਜਿੰਗ ਵਾਲਾ ਬੋਰਡ ਸ਼ੋਰਡ ਤੁਸੀਂ ਲਾ ਸਕਦੇ ਹੋ। ਬੋਰਡ ਦੋ ਇਹ ਲੱਗੇ ਨੇ ਕਾਰਨਰ ਦੇ ਵਿੱਚ, ਠੀਕ ਹੈ। ਸੋਫਾ ਸਿਟਿੰਗ ਲੱਗੀ ਦੀ ਸਾਈਡਾਂ 'ਤੇ ਚਾਰਜਿੰਗ ਵਾਸਤੇ। ਇਹ ਉੱਤੇ AC ਦਾ ਪੁਆਇੰਟ ਹੈ, ਠੀਕ ਹੈ। ਉਹ ਬਲਬ ਵੀ ਹੈ, ਇਹ ਵੀ ਬਲਬ ਬਾਰੀ ਦੇ ਉੱਤੇ, ਠੀਕ ਹੈ। ਇੱਕ ਉਹ ਪੁਆਇੰਟ ਲੱਗੇ AC ਦਾ, ਇਹਦਾ ਚਾਰਜਿੰਗ ਦਾ। ਉਸ ਤੋਂ ਬਾਅਦ ਇਹ ਵਾਸ਼ਰੂਮ ਦੀ ਲਾਬੀ ਦੀ ਬੋਰਡ ਲੱਗਿਆ ਤੁਹਾਡਾ। ਇੱਥੋਂ ਲਾਬੀ 'ਚ ਲਾਈਟ ਆਨ ਕਰਕੇ ਇਹ ਲਾਬੀ 'ਚ ਐਂਟਰ ਹੋ ਜਾਓ, ਇਹਦੀ ਲਾਈਟ ਸ਼ਾਈਟ ਬਾਲੇ ਦੀ। ਉਸ ਤੋਂ ਬਾਅਦ ਇੱਕ ਇਹ ਬੋਰਡ ਲੱਗਿਆ। ਉਸ ਤੋਂ ਬਾਅਦ ਉਹ ਸਾਹਮਣੇ ਵਾਸ਼ਰੂਮ ਦੀ ਐਗਜ਼ਾਸਟ ਦੀ ਹੈ, ਇਹ ਅੰਦਰ ਲਾਏ ਜਾਵੇ, ਕੋਈ ਵੀ ਤੁਸੀਂ ਲਾ ਸਕਦੇ ਹੋ ਜਾਂ ਜੋ ਵੀ ਉਹ ਲਾਉਣਾ ਦਾ ਸ਼ੇਮਿੰਗ ਵਾਸਤੇ। ਇਹ ਜਨਾਬ ਸਾਰਾ ਓਕੇ ਹੋ ਗਿਆ। ਇਹ ਬੈਂਡ ਲਾਏ ਨੇ ਥੱਲੇ DP ਤੋਂ ਮੇਨ ਜਿਹੜੇ ਨੇ। ਇਹ ਅਸੀਂ ਬਾਹਰ ਖੁੱਡਾ ਮਾਰ ਕੇ ਨਾ, ਉਹ ਕੱਲ੍ਹ ਨੂੰ ਤੁਹਾਡੇ ਗਰਾਜ ਦੀ ਭਰਤੀ ਪੈਂਦੀ ਹੈ, ਜੋ ਵੀ ਹੁੰਦਾ ਉਹ ਫਿਰ ਉਸ ਹਿਸਾਬ ਨਾਲ ਉਹਦੀਆਂ ਤਾਰਾਂ ਤੋਂ ਖੁੱਡੇ 'ਚ ਤਾਰ ਫਰਸ਼ ਪੈ ਪਾ ਕੇ ਨਾਲ ਬਾਹਰ ਲੈ ਜਾਂਦੇ।